ਅੱਜ ਸੰਗਰੂਰ ਡੀਸੀ ਆਫਿਸ ਦੇ ਬਾਹਰਲੇ ਪਾਸੇ ਕੁਝ ਆਟੋ ਡੀਸੀ ਆਫਿਸ ਵਿੱਚ ਜਾਂਦੇ ਦਿਖਾਈ ਦਿੱਤੇ। ਪੁਲਿਸ ਮੁਲਾਜ਼ਮਾਂ ਵੱਲੋਂ ਰੋਕੇ ਜਾਣ ਤੇ ਉਹਨਾਂ ਨੇ ਦੱਸਿਆ, ਆਓ ਹੁਣ ਸੁਣਦੇ ਹਾਂ ਆਟੋ ਡਰਾਈਵਰ ਦੀ ਜ਼ੁਬਾਨੀ ਕੀ ਕਹਿਣਾ ਹੈ ਉਹਨਾਂ ਦਾ। ਹਾਂਜੀ ਸਰ, ਕਿੱਥੇ ਚੱਲੇ ਹੋ ਜੀ? ਡੀਸੀ ਆਫਿਸ ਚੱਲੇ ਸਰ। ਸਰ ਕੀ ਕਰਨ ਚੱਲੇ ਹੋ ਜੀ ਉੱਥੇ? ਸਰ ਪੇਮੈਂਟ ਵਾਸਤੇ ਜਾਂਦੇ ਹਾਂ ਅਸੀਂ, ਮਨਿਆਦੀ ਕਰਕੇ ਆਏ ਸੀ, ਮੂਣਕ ਭੇਜਿਆ ਡੀਸੀ ਸਾਹਿਬ ਨੇ ਇੱਥੋਂ। ਕਿੰਨੀ ਦੇਰ ਹੋ ਗਈ ਮਨਿਆਦੀ ਕੀਤੇ ਨੂੰ ਜੀ? ਸਰ ਅਸੀਂ ਅੱਧੇ ਬੰਦੇ 31 ਤਰੀਕ ਨੂੰ ਆ ਗਏ ਸੀਗੇ ਜੀ, ਅੱਧੇ ਬੰਦੇ 9 ਤਰੀਕ ਨੂੰ ਆ ਗਏ ਸੀਗੇ, ਜ਼ਿਆਦਾਤਰ ਬੰਦੇ 31 ਤਰੀਕ ਨੂੰ ਵਾਪਸ ਆ ਗਏ ਸੀਗੇ। ਤਾਂ ਪੇਮੈਂਟ ਹੋਈ ਨਹੀਂ ਸੀ? ਪੇਮੈਂਟ ਸਰ ਮਿਲ ਨਹੀਂ ਰਹੀ, ਤੀਜੀ ਵਾਰ ਆਇਆ, ਸਾਡਾ ਤੀਜਾ ਗੇੜਾ ਗਾ ਜੀ ਉਰੇ। ਤੀਸਰੀ ਵਾਰ ਜਾ ਰਹੇ ਹਾਂ ਅੱਜ, ਤੀਸਰੀ ਵਾਰ ਜਾ ਰਹੇ ਹਾਂ ਜੀ। ਕੀ ਕਹਿੰਦੇ? ਬਰਨਾਲੇ ਤੋਂ ਆਉਣਾ ਜੀ ਅਸੀਂ। ਕਿੱਥੋਂ ਜੀ? ਬਰਨਾਲੇ ਤੋਂ। ਉੱਚੀ ਬੋਲ ਕੇ ਦੱਸਿਓ। ਬਰਨਾਲੇ ਤੋਂ ਆ ਰਹੇ ਹਾਂ ਜੀ, ਬਰਨਾਲੇ ਤੋਂ। ਅੱਛਾ, ਬਰਨਾਲੇ ਤੋਂ ਤੁਸੀਂ 3 ਵੀਲਰ ਜਾ ਰਹੇ ਹੋ? ਹਾਂ ਜੀ, ਕਰੀਏ ਕੀ ਸਰ, ਤੁਹਾਨੂੰ ਪਤਾ ਹੀ ਹੈਗਾ, ਆਹੀ ਸਾਡਾ ਕਮਾਈ ਵਾਲਾ ਸਾਧਨ ਹੈ ਸਰ, ਆਹੀ ਸਾਡਾ ਕਮਾਈ ਵਾਲਾ ਸਾਧਨ, ਆਹੀ ਅਸੀਂ ਕੰਮ ਕਰਿਆ ਵਾ, ਸਾਨੂੰ ਉਹੀ ਪੇਸ਼ ਪੈਸੇ। ਤੁਹਾਡਾ ਨਾਮ ਕੀ ਹੈ ਜੀ? ਮੇਰਾ ਨਾਮ ਰਾਜ ਸਿੰਘ ਹੈ ਜੀ, ਬਰਨਾਲੇ ਤੋਂ। ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ? 9855-9394-64। ਠੀਕ ਹੈ ਜੀ। ਥੋੜਾ ਸਾਥੀ ਹੈ ਜਿਹੜਾ ਨਾਲ ਬੈਠਾ? ਹਾਂ ਹਾਂ, ਇਹ ਮੁੰਡਾ ਆਟੋ ਚਲਾਉਣ ਵਾਲਾ ਜੀ। ਹਾਂਜੀ ਸਰ, ਦੱਸਿਓ ਤੁਹਾਡਾ ਨਾਮ ਕੀ ਹੈ ਜੀ? ਮੇਰਾ ਨਾਮ ਭੋਲਾ ਸਿੰਘ ਹੈ ਜੀ। ਮੇਰਾ ਨਾਮ ਭੋਲਾ ਸਿੰਘ ਹੈ ਜੀ। ਤੁਸੀਂ ਕੀ ਕਰਨ ਚੱਲੇ ਹੋ ਜੀ? ਅਸੀਂ ਪੇਮੈਂਟ ਲੈਣ ਚੱਲੇ। ਕਿੱਥੇ ਚੱਲੇ ਹੋ ਸਰ? ਆ ਡੀਸੀ ਦਫ਼ਤਰ ਸੀ। ਕਾਹਦੀ ਪੇਮੈਂਟ ਲੈਣੀ ਤੁਹਾਡੀ ਜੀ? ਰਾਕਸਿਆਂ ਦੀ, ਰਾਕਸੇ ਲੈ ਕੇ ਗਏ ਸੀ, ਲੋਸਮੈਂਟ ਤੇ ਲਾਏ ਸੀ। ਕਿੰਨੀ ਦੇਰ ਹੋ ਗਈ? ਸਾਡੇ ਤਾਂ ਦਿਨ ਵੱਧ ਲੱਗੇ ਨੇ, ਸਾਡੇ ਤਾਂ 18-18 ਦਿਨ ਲੱਗ ਗਏ ਜੀ, ਇਹਨਾਂ ਦਿਨ 9-9 ਦਿਨ ਲੱਗੇ ਨੇ। ਤੁਹਾਨੂੰ ਰਕਸੇ ਵਾਲਿਆਂ ਨੂੰ ਬੁਲਾਇਆ ਕਿਹਨਾਂ ਨੇ ਸੀ? ਉਹ ਬੰਦੇ ਦਾ ਨਾਮ ਕੀ ਹੈ ਜੀ? ਆ ਡੀਸੀ ਦਫ਼ਤਰ ਤੋਂ ਬੁਲਾਇਆ ਜੀ, ਇੱਥੋਂ ਉਹਨੇ ਭੇਜਿਆ ਸੀਗਾ ਡੀਟੀਓ ਨੇ ਜੀ। ਸਾਨੂੰ 3 ਦਿਨ ਹੋ ਗਏ ਆਉਂਦਿਆਂ ਨੂੰ ਜੀ। ਲਗਾਤਾਰ ਹੀ ਆ ਰਹੇ ਹਾਂ ਜਾਂ ਦਿਨ ਛੱਡ ਕੇ? ਆ ਦਿਨ ਛੱਡ ਕੇ ਆ ਰਹੇ ਹਾਂ। ਸੋਮਵਾਰ ਨੂੰ ਕਹਿ ਦਿੰਦੇ ਸਾਨੂੰ, ਸੋਮਵਾਰ ਨੂੰ ਆਏ, ਹੁਣ ਸੋਮਵਾਰ ਨੂੰ ਹੁਣ ਥੋੜੇ ਦਿਨ ਹੋ ਗਿਆ ਆਏ ਸੀਗੇ, ਸਾਨੂੰ ਕਹਿੰਦੇ ਵੀ ਇੱਕ ਦਿਨ ਛੱਡ ਕੇ ਪਰਸੋਂ ਨੂੰ ਆ ਜਾਓ, ਅਸੀਂ ਕੱਲ ਨਹੀਂ ਆਏ ਸੀ, ਕੱਲ ਹੋਣਾ ਸੀ, ਹਾਲਾਂਕਿ ਇੱਕ ਦਿਨ ਬਾਅਦ ਚੋਂ ਆ ਰਹੇ ਹਾਂਗੇ, ਲੇਟ ਆ ਰਹੇ ਆ ਵੀ ਚੱਲ ਇੱਕ ਦਿਨ ਲੇਟ ਪਾਊਗੀ ਵੀ ਪਹਿਲਾਂ ਜਿੱਥੇ ਇੰਨੀ ਦੇਰ ਹੋ ਗਈ। ਤੁਹਾਨੂੰ ਹੁਣ ਪੈਸਿਆਂ ਦੀ ਜ਼ਰੂਰਤ ਸੀਗੀ? ਸਰ ਜ਼ਰੂਰਤ ਆ ਜੀ, ਘਰੇ ਦਾ ਆਟਾ ਨਹੀਂ ਹੈਗਾ ਜੀ, ਕੰਮ ਸਾਡਾ ਹੈ ਜੀ, ਘਰੇ ਦਾ ਆਟਾ ਨਹੀਂ, ਕੰਮ ਸਾਡਾ। ਪ੍ਰਸ਼ਾਸਨ ਵੀ ਰਾਸ਼ਨ ਦੇ ਰਹੀ ਹੈ, ਤੁਹਾਨੂੰ ਮਿਲਿਆ ਨਹੀਂ ਹੈਗਾ? ਕਮਾਈ ਵਾਲਾ ਸਾਧਨ ਇਹੀ ਹੈ ਜੀ, ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ, ਇਹਦੇ ਨਾਲ ਹੀ ਕਮਾਈ ਕਰਕੇ ਖਾਣਾ ਹੀ, ਤੁਹਾਨੂੰ ਪਤਾ ਹੁਣ ਮਾਹੌਲ ਬਣਦਾ ਸਾਡਾ ਇਹੀ, ਜਿਹੜੇ 4 ਦਿਨ ਲੱਗੇ। ਕਿੰਨੀਆਂ ਦਿਹਾੜੀਆਂ ਲੱਗੀਆਂ ਜੀ ਤੁਹਾਡੀਆਂ? ਸਾਡੇ 10-10 ਦਿਹਾੜੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵੱਧ ਲੱਗੇ ਹੋਏ ਨੇ ਜੀ, ਜਿਹੜੇ ਬੰਦੇ 31 ਤਰੀਕ ਲੱਗੇ ਸੀ 31 ਤੱਕ, ਉਹਨਾਂ ਦੇ 10-10 ਦਿਨ ਲੱਗੇ ਹੋਏ ਆ, ਜਿਹੜੇ ਇਹ ਸੀਗੇ ਇਹਨਾਂ ਦੇ ਵੱਧ ਲੱਗੇ ਹੋਏ 5-5-7। ਸਰ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ? ਮੇਰਾ 9881-0363 ਜੀ। ਨਾਮ ਕੀ ਹੈ ਤੁਹਾਡਾ ਜੀ? ਭੋਲਾ ਸਿੰਘ ਜੀ। ਕਿਹੜਾ ਪਿੰਡ ਹੈ ਤੁਹਾਡਾ ਜੀ? ਬਰਨਾਲਾ ਸ਼ਹਿਰ ਜੀ। ਪਿੰਡ ਹੋਊ ਕੋਈ ਜੀ? ਬਰਨਾਲਾ ਸ਼ਹਿਰ ਹੀ ਹੈ ਜੀ। ਸਰ ਤੁਸੀਂ ਕਿੱਥੇ ਤੋਂ ਆਏ ਜੀ? ਅਸੀਂ ਬਰਨਾਲੇ ਤੋਂ ਆਏ। ਬਰਨਾਲੇ ਤੋਂ ਜੀ। ਤੁਹਾਨੂੰ ਕੀ ਕੰਮ ਹੈ ਜੀ ਉਰੇ? ਅਸੀਂ ਸਕੂਟਰ ਦੀ ਪੇਮੈਂਟ ਲੈਣਾ ਹੈ ਜੀ। ਕਾਹਦੀ ਹੈ ਜੀ ਤੁਹਾਡੇ? ਕਾਹਦੀ ਮਨਿਆਦੀ ਕੀਤੀ ਸੀ ਜੀ? ਕਿਹਨਾਂ ਦੀ? ਇਹ ਡੀਡੀਓ ਦਫ਼ਤਰ ਬਣੇ ਹੋ ਜੀ। ਕਿੰਨੀ ਦੇਰ ਹੋ ਗਈ ਮਨਿਆਦੀ ਕੀਤੀ ਨੂੰ ਜੀ? ਇਹ 22 ਤਰੀਕ ਦੀ ਸਟਾਰਟਿੰਗ ਹੋਈ ਹੋਈ ਹੈ ਜੀ। ਅੱਜ ਵੀ ਕੀਤੀ ਹੈ ਉਹਨੇ ਜੀ? ਨਹੀਂ ਜੀ ਨਹੀਂ। ਕਿੰਨੇ ਦੇਰ ਹੋ ਗਈ ਬੰਦ ਹੋਏ ਨੂੰ ਜੀ? ਇਹ ਹੋ ਗਈ ਬੰਦ ਹੋਏ ਨੂੰ ਜੀ, ਹੋ ਗਏ ਹੁਣ 31 ਨੂੰ ਬੰਦ ਹੋਈਆਂ ਜੀ। ਕੁਛ 31 ਨੂੰ ਬੰਦ ਹੋਈਆਂ ਜੀ, ਕੁਛ 12-12, 20-20 ਦਿਨ ਉੱਤੋਂ ਦੇ ਲੰਘੇ ਜੀ। ਅੱਛਾ, ਤੁਹਾਡਾ ਨਾਮ ਕੀ ਹੈ? ਜਸਪਾਲ ਰਿਸ਼ੀ। ਮੋਬਾਈਲ ਨੰਬਰ ਜੀ? 79737-6948 ਜੀ। ਤੁਸੀਂ ਪੈਸਿਆਂ ਦੀ ਖਾਸ ਜ਼ਰੂਰਤ ਹੈ ਤੁਹਾਨੂੰ ਕਿ ਨਹੀਂ ਜੀ? ਪੈਸੇ ਜ਼ਰੂਰਤ ਹੈ ਸਰ, ਤੁਸੀਂ ਮੈਨੂੰ 22 ਤਰੀਕ ਤੱਕ ਸਾਡੇ ਕੋਲ ਨਾ ਤਾਂ 1 ਕਿਲੋ ਤਾਂ ਘੱਟ ਹੈ, ਕਿਸੇ ਕਿਸਮ ਅਸੀਂ 42 ਬੰਦੇ ਹਾਂ, 42 ਬੰਦੇ ਲਿਸਟ ਹੈ ਮੇਰੇ ਕੋਲ, 42 ਦੇ 42 ਬੰਦੇ ਕੋਲ ਸਾਡੇ ਕੋਲ ਕਿਸੇ ਕੋਲ ਕੁਛ ਨਹੀਂ ਪਹੁੰਚਿਆ ਜੀ, ਕਿ ਅਸੀਂ ਤਾਂ ਆਪਦਾ ਪਿੰਡਾਂ ਚਲੇ ਜਾਂਦੇ, ਸਾਡੇ ਘਰੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੈ ਜੀ, ਤੀਜੀ ਵਾਰੀ ਆ ਰਹੇ ਹਾਂ। ਵੈਸੇ ਪ੍ਰਸ਼ਾਸਨ ਨੂੰ ਪਿੰਡਾਂ ਵਿੱਚ ਵੈਸੇ ਦੇ ਰਿਹਾ ਪਿੰਡ ਦੇ ਵਿੱਚ? ਹਾਂਜੀ, ਹੁਣ ਜਿਹੜਾ ਤੁਹਾਡਾ ਸ਼ਹਿਰ ਆ, ਤੁਸੀਂ ਸ਼ਹਿਰ ਤੋਂ ਲਓ, ਸਾਡੇ ਸ਼ਹਿਰ 'ਚ ਸਾਨੂੰ ਕੁਛ ਨਹੀਂ ਮਿਲ ਰਿਹਾ ਜੀ। ਅੱਛਾ, ਠੀਕ ਹੈ ਜੀ। ਬਜ਼ੁਰਗ ਬਰਨਾਲੇ ਵੀ ਬਹੁਤ ਵਰਕਦੇ ਨੇ। ਤੁਹਾਡਾ ਨਾਮ ਕੀ ਹੈ ਜੀ? ਪੰਚ ਸਿੰਘ ਜੀ। ਤੁਸੀਂ ਵੀ ਮਨਿਆਦੀ ਕੀਤੀ ਹੈ ਜੀ? ਹਾਂਜੀ, ਮਨਿਆਦੀ ਕੀਤੀ ਹੈ ਜੀ। ਪੈਸੇ ਮਿਲ ਗਏ ਤੁਹਾਨੂੰ ਜੀ? ਪੈਸੇ ਮਿਲਨੇ ਨਹੀਂ, ਮਿਲੇ ਨਹੀਂ ਜੀ। ਪੈਸੇ ਲੈਣ ਚੱਲੇ ਹੋ ਜੀ? ਪੈਸੇ ਲੈਣ ਚੱਲੇ ਜੀ, ਅੱਗੇ ਵੀ ਆਏ ਸੀ, ਕਈ ਦਿਨ ਹੋ ਗਏ, ਉਹਦੇ ਵੀ ਖਾਲੀ ਮੁੜ ਗਏ, ਅੱਜ ਵੀ ਜਾਂਦੇ ਹਾਂ, ਆਟਾ ਪਾਣੀ ਹੈ ਨਹੀਂ, ਅਤੇ ਘਰੇ ਬਾਜ਼ਾਰ 'ਚੋਂ ਨਹੀਂ ਬਣ ਦਿੰਦੇ ਪ੍ਰਸ਼ਾਦੇ, ਰਾਸ਼ਨ ਪਾਣੀ ਇੰਨੀ ਔਖੇ ਹੋਏ ਹਾਂ। ਕਿੰਨੇ ਕਿਲੋਮੀਟਰ ਤੋਂ ਤੁਸੀਂ ਆਉਣੇ ਆ ਤਕਰੀਬਨ ਜੀ? ਹਾਂਜੀ, ਕਿੰਨੇ ਕਿਲੋਮੀਟਰ ਤੋਂ? 40 ਕਿਲੋਮੀਟਰ ਹੋਊਗਾ ਜੀ। 40 ਕਿਲੋਮੀਟਰ ਤੋਂ ਆਉਣੇ ਆ ਜੀ। ਫਿਰ ਉਹ ਤੁਹਾਡਾ ਜਿਹੜਾ ਤੇਲ ਫੁੱਕਦਾ ਜੀ, ਉਹ ਵੀ ਨੁਕਸਾਨ ਹੋ ਰਿਹਾ ਜੀ? ਨੁਕਸਾਨ ਹੋ ਰਿਹਾ ਜੀ, ਸਾਰਾ ਹੀ ਹੋਣਾ। ਪਿਛਲੀ ਵਾਰੀ ਅਸੀਂ ਆਏ ਸਰ, ਅਸੀਂ ਇਹ ਗੱਲ ਕਹੀ ਜੀ ਵੀ ਸਾਨੂੰ ਕੁਛ ਤਾਂ ਕੁਛ ਸਾਨੂੰ ਰਾਸ਼ਨ ਦੀ ਸੁਵਿਧਾ ਕਰ ਦਿਓ, ਕੁਛ ਨਾ ਕੁਛ ਕਰ ਦਿਓ ਵੀ ਜਦੋਂ ਅਸੀਂ ਮੂਰੇ ਨੂੰ ਆਵਾਂਗੇ ਸਾਡਾ ਹਫ਼ਤਾ ਫੇਰ ਲੰਘ ਜੇ, ਇਹਨਾਂ ਨੇ ਕੋਈ ਨਾ ਸਾਡਾ ਉਦੋਂ ਕੁਛ ਲੱਗੀ। ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ? 82-641-54-794। ਤੁਹਾਡੇ ਟੋਟਲ ਕਿੰਨੇ ਬੰਦੇ ਆ ਜੀ ਇਹਨਾਂ ਨੂੰ ਮਨਿਆਦੀ ਕੀਤੀ ਹੈ ਜੀ? 42 ਬੰਦੇ ਆ ਜੀ।
ਮੋਬਾਈਲ ਨੰਬਰ ਤੁਹਾਡਾ ਜੀ 99152-23548 ਤੁਸੀਂ ਮਤਲਬ ਬੁਨਿਆਦੀ ਦੇ ਪੈਸੇ ਲੈਣੇ ਹਾਂ ਹਾਂਜੀ ਬੁਨਿਆਦੀ ਦੇ ਪੈਸੇ ਲੈਣੇ ਇਹ ਹੈ 42 ਵਰਕਰਾਂ ਦੀ ਲਿਸਟ ਜਿਨ੍ਹਾਂ ਨੇ ਆਪਣੇ ਆਪਣੇ ਆਟੋ ਲਗਾ ਕੇ ਬੁਨਿਆਦੀ ਕੀਤੀ ਹੈ ਇਹ ਵਰਕਰ ਅਲੱਗ ਅਲੱਗ ਸ਼ਹਿਰਾਂ ਵਿੱਚੋਂ ਹਨ ਜਿਵੇਂ ਕਿ ਕੋਈ ਧੂਰੀ ਕੋਈ ਬਰਨਾਲਾ ਇਹ ਅਲੱਗ ਅਲੱਗ ਦੂਰ ਦੂਰ ਤੋਂ ਆਉਣ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਹਨ ਇਹਨਾਂ ਦਾ ਧਿਆਨ ਰੱਖਿਆ ਜਾਵੇ ਸਰ ਤੁਹਾਨੂੰ ਬੁਲਾਇਆ ਜਿਨ੍ਹਾਂ ਨੇ ਉਹਨਾਂ ਦਾ ਕੰਟੈਕਟ ਨੰਬਰ ਹੈ ਤੁਹਾਡੇ ਕੋਲ ਸਰ ਉਹਨਾਂ ਦਾ ਕਨੈਕਟ ਨੰਬਰ ਹੈਗਾ ਸਾਡੇ ਕੋਲ ਜੀ ਉਹਨਾਂ ਦਾ ਨੰਬਰ ਵੀ ਹੈਗਾ ਜੀ ਦੂਆ ਮੁੜ ਕੇ ਸਾਡਾ ਹਫ਼ਤਾ ਕਨੈਕਟ ਕਰਦੇ ਰਹੇ ਸਾਡੇ ਹਫ਼ਤੇ ਤੋਂ ਬਾਅਦ ਸਾਡੇ ਕੋਈ ਕਨੈਕਟ ਨਹੀਂ ਕੀਤਾ ਉਹਨਾਂ ਦਾ ਨੰਬਰ ਨੋਟ ਕਰੋ ਜੀ ਕਿੰਨਾ 84-65 ਜੀ 00-315 ਜੀ ਇਹ ਕੌਣ ਦੱਸਦੇ ਸੀ ਅਸੀਂ ਕੌਣ ਬੋਲਦੇ ਹਾਂ ਜੀ ਇਹ ਉਹਨਾਂ ਦੇ ਗਨਮੈਨ ਸੀਗੇ ਜੀ ਕਿਹਨਾਂ ਦੇ ਸੀ ਇਹ ਡਿਪਟੀ ਕਮਿਸ਼ਨਰ ਦੇ ਆਰਡੀਓ ਦੇ ਜੀ ਆਰਡੀਓ ਸਾਹਿਬ ਦੇ ਗਨਮੈਨ ਸੀ ਜੀ ਸਾਨੂੰ ਹਫ਼ਤਾ ਕਨੈਕਟ ਰੱਖਿਆ ਉਦੋਂ ਬਾਅਦ ਇਹਨਾਂ ਨੇ ਕੋਈ ਕਨੈਕਟ ਨਹੀਂ ਰੱਖਿਆ ਸਾਨੂੰ ਕੋਈ ਦਵਾਈ ਦੀ ਸੁਵਿਧਾ ਜਾਂ ਕਿਸੇ ਚੀਜ਼ ਦੀ ਸਾਨੂੰ ਪ੍ਰੋਬਲਮ ਸੀ ਤਾਂ ਮੁੜ ਕੇ ਉਹਨਾਂ ਨੇ ਸਾਡਾ ਫੋਨ ਚੱਕਣਾ ਹੀ ਬੰਦ ਕਰਤਾ ਜੀ ਸਾਨੂੰ ਸਾਰਿਆਂ ਨੂੰ ਰਿਜੈਕਟ ਕਾਲ ਛੱਡਤਾ ਉਹਨਾਂ ਨੇ ਬੈਲੀ ਦੇ ਬੈਲੀ ਬੰਦਿਆਂ ਨੂੰ ਨਾ ਪੈਸੇ ਦਿੱਤੇ ਨੇ ਨਾ ਤੁਹਾਡੇ ਪੈਸੇ ਤਾਂ ਸਰ ਬਹੁਤ ਦੂਰ ਦੀ ਗੱਲ ਹੈ ਜੀ ਸਾਡਾ ਤਾਂ ਫੋਨ ਚੱਕਣੋਂ ਵੀ ਹਟ ਗਿਆ ਠੀਕ ਹੈ ਹੁਣ ਜੇ ਅਸੀਂ ਇਹਨਾਂ ਨੂੰ ਫੋਨ ਲਾਉਂਦੇ ਹਾਂ ਤਾਂ ਸਾਨੂੰ ਕਹਿਣਾ ਸਾਨੂੰ ਕਹਿਣਗੇ ਮੇਰੀ ਡਿਊਟੀ ਬਰਨਾਲੇ ਹੋਊਗੀ ਤੇ ਅਸੀਂ ਵੀ ਬਰਨਾਲੇ ਦੇ ਸਾਨੂੰ ਬਰਨਾਲੇ ਵੀ ਉਹਨਾਂ ਨੇ ਜ਼ਰੂਰਤ ਨਹੀਂ ਸਮਝੀ ਵੀ ਸਾਨੂੰ ਕਨੈਕਟ ਕਰਨਾ ਠੀਕ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਦਿਲਦਾਰ ਹੁਸੈਨ ਦਿਲਦਾਰ ਗਲੋਬਲ ਨਿਊਜ਼ ਮਲੇਰਕੋਟਲਾ ਓਕੇ